Ma'am, you are live. Okay. Good morning, dear students. This is BA 3, Semester 5, Economics, Lecture 1. Myself, Dr. Harvinder Kaur. I will be teaching you paper of Economics of Development. Today, it is the first lecture and in which we are going to cover either one or two topics of your syllabus, that is from the section A. So first topic is economic growth and economic development. So in this topic, you have to study about economic growth and economic development. That is, what is its definition, how these two concepts are different, then what is the measurement of economic growth and economic development. So, as you know, what is economic growth? Economic growth means increase in output, while economic development implies more output and changes in the technical and institutional arrangements by which it is produced and distributed. Since large number of students are of the Punjabi medium also, so I would be explaining in Punjabi also. ਸੋ ਇਕਨੋਮਿਕ ਗਰੋਥ ਅਤੇ ਇਕਨੋਮਿਕ ਡਿਵੈਲਪਮੈਂਟ ਜਿਹੜੀ ਹੈ, ਇਹਨੂੰ ਪੰਜਾਬੀ ਦੇ ਵਿੱਚ ਆਪਾਂ ਆਰਥਿਕ ਵਾਧਾ ਅਤੇ ਆਰਥਿਕ ਵਿਕਾਸ ਜਿਹੜਾ ਹੈ ਉਹਦਾ ਨਾਮ ਦਿੰਨੇ ਆ। ਜੇ ਸਭ ਤੋਂ ਪਹਿਲਾਂ ਸ਼ੁਰੂ ਕਰਨ ਲੱਗਿਆ ਹੀ ਮੈਂ ਤੁਹਾਨੂੰ ਦੱਸਾਂ ਕਿ ਆਰਥਿਕ ਵਾਧਾ ਕੀ ਹੈ, ਤਾਂ ਇਹ ਕੀ ਹੈ ਕਿ ਪੈਦਾਵਾਰ ਦੇ ਵਿੱਚ ਜਦੋਂ ਵਾਧਾ ਹੁੰਦਾ ਹੈ ਤਾਂ ਉਹਨੂੰ ਅਸੀਂ ਇਕਨੋਮਿਕ ਗਰੋਥ ਕਹਿ ਲੈਂਦੇ ਆ। ਇਸੇ ਤਰ੍ਹਾਂ ਹੀ ਇਕਨੋਮਿਕ ਡਿਵੈਲਪਮੈਂਟ ਜਿਹੜੀ ਹੈ, ਜਿਹਨੂੰ ਕਿ ਪੰਜਾਬੀ ਦੇ ਵਿੱਚ ਆਰਥਿਕ ਵਿਕਾਸ ਕਿਹਾ ਜਾਂਦਾ ਹੈ, ਤਾਂ ਉਹਦੇ ਵਿੱਚ ਕੀ ਹੈ, ਪੈਦਾਵਾਰ ਅਤੇ ਤਕਨੀਕੀ ਜਾਂ ਸੰਸਥਾਤਮਕ ਜਿਹੜੀਆਂ ਤਬਦੀਲੀਆਂ ਆਉਂਦੀਆਂ ਨੇ ਉਹਨਾਂ ਨੂੰ ਵੀ ਨਾਲ ਸ਼ਾਮਲ ਕੀਤਾ ਜਾਂਦਾ ਹੈ, ਤਾਂ ਉਹਨੂੰ ਅਸੀਂ ਆਰਥਿਕ ਵਾਧਾ ਕਹਿ ਦਿੰਦੇ ਹਾਂ। ਸ਼ੁਰੂਆਤ ਦੇ ਵਿੱਚ ਤੁਹਾਨੂੰ ਸੌਖੇ ਸ਼ਬਦਾਂ ਦੇ ਵਿੱਚ ਇਹ ਪਤਾ ਲੱਗ ਗਿਆ ਹੋਵੇਗਾ ਕਿ ਆਰਥਿਕ ਵਾਧਾ ਤੇ ਆਰਥਿਕ ਵਿਕਾਸ ਦੋ ਭਿੰਨ ਧਾਰਨਾਵਾਂ ਨੇ। No doubt, these can be used or are used as synonymous also, but there is a difference in these connotations. In ਦੋਵੇਂ ਧਾਰਨਾਵਾਂ ਭਾਵੇਂ ਦੀ ਆਮ ਤੌਰ ਤੇ ਇੱਕੋ ਜਾਂ ਸੇਮ ਜਿਹੜੇ ਅਰਥਾਂ ਦੇ ਵਿੱਚ ਲੈ ਲਈਆਂ ਜਾਂਦੀਆਂ ਨੇ, ਪਰ ਦੋਵਾਂ ਦੇ ਵਿੱਚ ਭਿੰਨਤਾਵਾਂ ਨੇ। ਜੇ ਆਪਾਂ ਇਹ ਦੇਖੀਏ ਕਿ ਇਕਨੋਮਿਕ ਗਰੋਥ ਤੇ ਇਕਨੋਮਿਕ ਡਿਵੈਲਪਮੈਂਟ ਜਿਹੜਾ ਹੈ, ਵਿਭਿੰਨ ਅਰਥ ਸ਼ਾਸਤਰੀ ਇਹਨਾਂ ਨੂੰ ਕਿਵੇਂ ਡਿਫਰੈਂਸ਼ੀਏਟ ਕਰਦੇ ਨੇ, ਤਾਂ ਜਿੱਥੋਂ ਤੱਕ ਜੀਐਮ ਮੇਅਰ ਦੀ ਇੱਕ ਡੈਫੀਨੇਸ਼ਨ ਹੈ ਉਹਦੇ ਵਿੱਚ ਦੱਸਿਆ ਗਿਆ ਹੈ ਕਿ ਇਕਨੋਮਿਕ ਡਿਵੈਲਪਮੈਂਟ ਜਿਹੜਾ ਹੈ ਉਹ ਕਿਸ ਤਰੀਕੇ ਦੇ ਨਾਲ ਡਿਫਰੈਂਟ ਹੈ ਇਕਨੋਮਿਕ ਗਰੋਥ ਨਾਲੋਂ। ਤਾਂ ਜਦੋਂ ਆਪਾਂ ਉਹ ਡੈਫੀਨੇਸ਼ਨ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਕੀ ਹੈ ਕਿ ਦਿਸ ਇਜ਼ ਦ ਪ੍ਰੋਸੈਸ whereby the real per capita income increases over a long period of time, and the end result of this process is growth in nation's real income, which may be termed as economic growth. मतलब ਕੀ ਹੈ ਕਿ ਇੱਕ ਅਜਿਹੀ ਪ੍ਰਕਿਰਿਆ ਹੈ ਜਿਸ ਮਤਲਬ ਆਰਥਿਕ ਵਿਕਾਸ ਹੈ ਜਿਹੜਾ, ਉਹਦੇ ਵਿੱਚ ਕੀ ਹੈ ਕਿ ਪ੍ਰਤੀ ਵਿਅਕਤੀ ਆਮਦਨ ਜਿਹੜੀ ਹੈਗੀ ਹੈ ਉਹ ਲੰਬਾ ਸਮਾਂ ਵੱਧਦੀ ਰਹਿੰਦੀ ਹੈ, ਤਾਂ ਜਿਸ ਦੇ ਨਾਲ ਦੇਸ਼ ਦੀ ਅਸਲ ਜਿਹੜੀ ਆਮਦਨ ਹੈ ਉਹ ਵੱਧ ਜਾਂਦੀ ਹੈ। ਅਸਲ ਆਮਦਨ ਵਧਣ ਦੇ ਨਾਲ ਆਰਥਿਕ ਭਲਾਈ ਦੇ ਵਿੱਚ ਵਾਧਾ ਹੋ ਜਾਂਦਾ ਹੈ, ਜਿਸ ਨੂੰ ਅਸੀਂ ਜਿਹੜਾ ਹੈਗਾ ਜਦੋਂ ਵਾਧਾ ਹੋ ਜਾਂਦਾ ਹੈ, ਆਰਥਿਕ ਭਲਾਈ ਵੱਧ ਜਾਂਦੀ ਹੈ, ਤਾਂ ਉਹਨੂੰ ਅਸੀਂ ਇਕਨੋਮਿਕ ਡਿਵੈਲਪਮੈਂਟ ਦਾ ਨਾਮ ਦੇ ਦਿੰਦੇ ਹਾਂ। ਠੀਕ ਹੈ, ਸੋ ਇਸੇ ਤਰ੍ਹਾਂ ਹੀ ਇਕਨੋਮਿਕ ਗਰੋਥ thus we can say is mainly concentrating with granting a certain stable rate of growth of income. ਕਿੰਡਲ ਬਰਜਰ ਇਕੋਨੋਮਿਸਟ ਨੇ ਜਿਹੜੇ, ਉਹ ਕੀ ਕਹਿੰਦੇ ਨੇ ਕਿ ਇਕਨੋਮਿਕ ਗਰੋਥ ਹੈ ਜਿਹੜੀ, ਉਹਦਾ ਮਤਲਬ ਕੀ ਹੈ, ਵਧੇਰੇ ਪੈਦਾਵਾਰ। ਮੀਨਸ ਇਕਨੋਮਿਕ ਗਰੋਥ ਮੀਨਸ more output. Means here we can say that in economic growth we measure about the quantitative changes or quantitative developments in the economy. In economic development we measure economic growth as well as structural changes. ਜੇ ਇਹਨੂੰ ਪੰਜਾਬੀ ਚ ਕਹੀਏ ਤਾਂ ਆਪਾਂ ਕੀ ਕਵਾਂਗੇ
ਕਿ ਆਰਥਿਕ ਵਾਧੇ ਦੇ ਵਿੱਚ ਅਸੀਂ ਮਾਤਰਾਤਮਕ ਜਿਹੜੀਆਂ ਤਬਦੀਲੀਆਂ ਨੇ, ਜਿੱਦਾਂ ਕਿ ਪ੍ਰਤੀ ਵਿਅਕਤੀ ਆਮਦਨ ਵਿੱਚ ਵਾਧਾ, ਪੈਦਾਵਾਰ ਵਿੱਚ ਵਾਧਾ, ਜਿਨ੍ਹਾਂ ਨੂੰ ਅਸੀਂ ਮਾਪ ਸਕਦੇ ਹਾਂ, ਤਾਂ ਉਹ ਆਰਥਿਕ ਵਾਧਾ ਹੈ। ਤੇ ਜਿਹੜੀਆਂ ਸੰਰਚਨਾਤਮਕ ਤਬਦੀਲੀਆਂ ਜਾਂ ਵਿਕਾਸ ਹੁੰਦਾ ਹੈ, ਉਹ ਆਰਥਿਕ ਵਿਕਾਸ ਹੈ। ਮਤਲਬ ਕਿ ਆਰਥਿਕ ਵਾਧੇ ਦੇ ਨਾਲ ਨਾਲ ਜਿਹੜੀਆਂ ਸੰਰਚਨਾਤਮਕ ਤਬਦੀਲੀਆਂ ਹੁੰਦੀਆਂ ਜਾਂ ਜਿਹੜਾ ਵਿਕਾਸ ਹੁੰਦਾ ਹੈ, ਤਾਂ ਉਹਨੂੰ ਅਸੀਂ ਆਰਥਿਕ ਵਿਕਾਸ ਕਹਿ ਦਿੰਦੇ ਹਾਂ। ਸੋ ਇਸ ਤੋਂ ਆਪਾਂ ਨੂੰ ਕੀ ਕਲੀਅਰ ਹੋਇਆ ਕਿ ਇਕਨੋਮਿਕ ਡਿਵੈਲਪਮੈਂਟ ਜਿਹੜੀ ਹੈਗੀ ਹੈ, ਇਟ ਇਜ਼ ਨਾਟ ਓਨਲੀ the increase in national output, but various other changes also take place simultaneously। ਤਾਂ ਮਤਲਬ ਕੀ ਹੈ ਕਿ ਆਰਥਿਕ ਵਿਕਾਸ ਜਿਹੜਾ ਉਹ ਕੀ ਹੈ ਕਿ ਆਰਥਿਕ ਵਿਕਾਸ ਦੇ ਨਤੀਜੇ ਵਜੋਂ ਨਾ ਸਿਰਫ ਰਾਸ਼ਟਰੀ ਪੈਦਾਵਾਰ ਦੇ ਵਿੱਚ ਵਾਧਾ ਹੁੰਦਾ ਹੈ, ਜਾਂ ਆਰਥਿਕ ਵਿਕਾਸ ਉਹ ਹੈ ਜਿਸ ਵਿੱਚ ਨਾ ਸਿਰਫ ਰਾਸ਼ਟਰੀ ਪੈਦਾਵਾਰ ਵਿੱਚ ਵਾਧਾ ਹੁੰਦਾ ਹੈ, ਸਗੋਂ ਹੋਰ ਵੀ ਬਹੁਤ ਸਾਰੀਆਂ ਤਬਦੀਲੀਆਂ ਨਾਲੋਂ ਨਾਲ ਹੁੰਦੀਆਂ ਨੇ। ਤਾਂ ਇਹ ਤਬਦੀਲੀਆਂ ਕਿਸ ਤਰ੍ਹਾਂ ਦੀਆਂ ਹੋ ਸਕਦੀਆਂ ਨੇ? ਜਿਸ ਤਰ੍ਹਾਂ ਕੀ ਹੈ, ਕੋਈ ਨਵੇਂ ਰਿਸੋਰਸਿਸ ਆਪਾਂ ਲੱਭ ਲਏ, ਭਾਵ ਡਿਸਕਵਰੀ ਆਫ ਐਡੀਸ਼ਨਲ ਰਿਸੋਰਸਿਸ। ਕੈਪੀਟਲ ਫਾਰਮੇਸ਼ਨ ਹੋ ਗਈ, ਦੇਰ ਇਜ਼ ਕੈਪੀਟਲ ਫਾਰਮੇਸ਼ਨ ਇਨ ਦਾ ਕੰਟਰੀ, ਮਤਲਬ ਕਿ ਇਹ ਪੂੰਜੀ ਨਿਰਮਾਣ ਹੋ ਗਿਆ। ਜਾਂ ਆਪਾਂ ਕੀ ਕਹੀਏ, ਇਨਵੈਂਸ਼ਨ ਆਫ ਨਿਊ ਐਂਡ ਬੈਟਰ ਟੈਕਨੀਕਸ ਆਫ ਪ੍ਰੋਡਕਸ਼ਨ ਹੋ ਗਈਆਂ, ਭਾਵ ਕਿ ਉਤਪਾਦਨ ਦੀਆਂ ਨਵੀਆਂ ਤਕਨੀਕਾਂ ਦੀ ਅਸੀਂ ਖੋਜ ਕਰ ਲਈ। ਠੀਕ ਹੈ, ਪਲੱਸ ਆਪਾਂ ਕੀ ਕਹੀਏ, ਇੰਪਰੂਵਮੈਂਟ ਆਫ ਸਕਿੱਲ ਹੋ ਗਈ, ਕਿ ਸਕਿੱਲ ਦੇ ਵਿੱਚ ਸੁਧਾਰ ਹੋ ਗਿਆ, ਜਾਂ ਅਦਰ ਇੰਸਟੀਟਿਊਸ਼ਨਲ ਐਂਡ ਆਰਗੇਨਾਈਜੇਸ਼ਨਲ ਚੇਂਜਸ ਆ ਗਈਆਂ। ਤਾਂ ਇਹ ਸਾਰਾ ਕੀ ਹੈ, ਆਰਥਿਕ ਵਾਧਾ ਪਲੱਸ ਆਰਥਿਕ ਜਿਹੜਾ ਹੈਗਾ ਹੋਰ ਤਬਦੀਲੀਆਂ ਕਾਰਨ ਆਰਥਿਕ ਵਿਕਾਸ ਜਿਹੜਾ ਹੋਇਆ। ਸੋ ਇਸ ਤਰੀਕੇ ਦੇ ਨਾਲ ਤੁਸੀਂ ਸਮਝ ਗਏ ਹੋਵੋਗੇ ਕਿ ਇਕਨੋਮਿਕ ਗਰੋਥ ਤੇ ਇਕਨੋਮਿਕ ਡਿਵੈਲਪਮੈਂਟ ਨੂੰ ਕਿੱਦਾਂ ਡਿਫਾਈਨ ਕੀਤਾ ਜਾ ਸਕਦਾ ਹੈ। ਸੋ if we have to distinguish between economic growth and economic development, in the words of Kindleberger, what we can say that economic growth means more output, while economic development implies both more output and changes in the technical and institutional changes. So growth may well involve not only more output derived from greater amounts of inputs, but also greater efficiency. That is an increase in output per unit of input. So development beyond this implies changes in the conditions of output and the allocation of inputs by sectors. So ਤੁਹਾਨੂੰ ਬਹੁਤ ਕਲੀਅਰ ਹੋ ਗਿਆ ਹੋਣਾ ਹੈ ਕਿ ਆਰਥਿਕ ਵਾਧਾ ਜਿਹੜਾ ਹੈ ਉਹਦੇ ਵਿੱਚ ਅਸੀਂ ਆਮਦਨ ਦੇ ਵਾਧੇ ਦੀ, ਉਤਪਾਦਨ ਦੇ ਵਾਧੇ ਦੀ ਗੱਲ ਕਰਦੇ ਹਾਂ, ਜਿਹਨੂੰ ਅਸੀਂ ਮਾਤਰਾਤਮਕ ਜਿਹੜਾ ਹੈ ਰੂਪ ਦੇ ਵਿੱਚ ਮਾਪ ਸਕਦੇ ਹਾਂ। ਦੂਜੇ ਪਾਸੇ ਵਿਕਾਸ ਦੇ ਵਿੱਚ ਅਸੀਂ ਸੰਸਥਾਤਮਕ ਤੇ ਹੋਰ ਜਿਹੜੀਆਂ ਸੰਗਠਨਾਤਮਕ ਤਬਦੀਲੀਆਂ ਨੇ ਜਾਂ ਵਿਕਾਸ ਹੈ ਉਹਨੂੰ ਵੀ ਮਾਪ ਸਕਦੇ ਹਾਂ। ਉਹ ਵੀ ਤਬਦੀਲੀਆਂ ਨੂੰ ਨਾਲ ਅਸੀਂ ਲੈਂਦੇ ਹਾਂ। ਸੋ ਸਿੰਪਲ ਜਿਹੇ ਸ਼ਬਦਾਂ ਦੇ ਵਿੱਚ ਆਪਾਂ ਦੇਖੀਏ ਤਾਂ ਆਰਥਿਕ ਵਿਕਾਸ ਜਦੋਂ ਆਪਾਂ ਦੇਖਣਾ ਹੋਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਕੋਨਮੀਜ਼ ਦੇ ਵਿੱਚ ਕਿਸ ਪੱਖ ਤੋਂ ਇੰਪਰੂਵਮੈਂਟ ਹੋ ਰਹੀ ਹੈ, ਸੁਧਾਰ ਹੋ ਰਿਹਾ ਹੈ। ਠੀਕ ਹੈ, ਕੀ ਕੈਪੀਟਲ ਫਾਰਮੇਸ਼ਨ ਹੋ ਰਹੀ ਹੈ। ਠੀਕ ਹੈ, ਸੋ ਇਸੇ ਤਰ੍ਹਾਂ ਹੀ ਕੀ ਇਨਫਰਾਸਟ੍ਰਕਚਰ ਡਿਵੈਲਪ ਹੋ ਰਿਹਾ ਹੈ, ਕੀ ਐਜੂਕੇਸ਼ਨ ਸਿਸਟਮ ਇੰਪਰੂਵ ਹੋ ਰਿਹਾ ਹੈ, ਕੀ ਹੈਲਥ ਫੈਸਿਲਿਟੀਜ਼ ਇੰਪਰੂਵ ਹੋ ਰਹੀਆਂ ਨੇ, ਕੀ ਸਟੈਂਡਰਡ ਆਫ ਲਿਵਿੰਗ ਇੰਪਰੂਵ ਹੋ ਰਿਹਾ ਹੈ। ਸੋ ਦਿਸ ਇਜ਼ ਹਾਊ ਵੀ ਕੈਨ see or judge economic development. If we have to discuss about measurement of economic growth and economic development, there are three methods to measure economic growth or economic development. These methods are real national income, per capita real income, economic welfare, and human welfare. So in a real national income, what do we say? That is real national income, that is GDP and NNP, gross domestic product or net national product. So from these two measures of national income, net national product is considered as the real national income. If there is increase in the net national product, that means economy is growing. So, but as far as real national income is concerned, many economists
are of the view that this is not the true indicator, as population of some countries may be more, but at the same time, national income may also be higher. So in that case, per capita real income is considered to be the better indicator as compared to real national income. ਸੋ ਉਹ ਕੀ ਉਸਨੂੰ ਕਿਸ ਤਰ੍ਹਾਂ ਅਸੀਂ ਮਾਪ ਸਕਦੇ ਹਾਂ ਪਰ ਕੈਪੀਟਲ ਰੀਅਲ ਇਨਕਮ ਨੂੰ ਕਿ ਜਿਹੜੀ ਰੀਅਲ ਨੈਸ਼ਨਲ ਇਨਕਮ ਹੈ ਉਹਨੂੰ ਪਾਪੂਲੇਸ਼ਨ ਨਾਲ ਡਿਵਾਈਡ ਕਰ ਦਈਏ। ਜੇ ਰੀਅਲ ਨੈਸ਼ਨਲ ਇਨਕਮ ਦੀ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਦੱਸੀ ਸੀ ਉਹਦੇ ਵਿੱਚ ਕੀ ਸੀ ਕਿ GDP ਕੁੱਲ ਘਰੇਲੂ ਉਤਪਾਦ ਤੇ ਸ਼ੁੱਧ ਜਿਹੜਾ ਹੈਗਾ ਘਰੇਲੂ ਉਤਪਾਦ ਜਿਹੜਾ ਹੈ ਉਹਨੂੰ ਉਹਨਾਂ ਦੇ ਵਿੱਚੋਂ ਅਸੀਂ ਸ਼ੁੱਧ ਘਰੇਲੂ ਉਤਪਾਦ ਨੂੰ ਵਧੀਆ ਰੀਅਲ ਨੈਸ਼ਨਲ ਇਨਕਮ ਦਾ ਇੰਡੀਕੇਟਰ ਮੰਨਦੇ ਆ। ਜੇ ਉਹ ਵੱਧ ਰਿਹਾ ਹੈ ਤਾਂ ਸਮਝੋ ਇਕਨੋਮੀ ਗਰੋ ਕਰ ਰਹੀ ਹੈ। ਪਰ ਇਕਨੋਮਿਸਟ ਕੀ ਕਹਿੰਦੇ ਨੇ ਕਿ ਪ੍ਰਤੀ ਵਿਅਕਤੀ ਆਮਦਨ ਜਿਹੜੀ ਹੈ ਉਹ ਬੈਟਰ ਇੰਡੀਕੇਟਰ ਹੈ, ਕਿਉਂਕਿ ਉਸ ਨੂੰ ਜਦੋਂ ਅਸੀਂ ਰੀਅਲ ਨੈਸ਼ਨਲ ਇਨਕਮ ਨੂੰ ਅਸੀਂ ਪਾਪੂਲੇਸ਼ਨ ਨਾਲ ਡਿਵਾਈਡ ਕਰਦੇ ਹਾਂ ਤਾਂ ਸਾਡੇ ਕੋਲੇ ਪਰ ਕੈਪੀਟਾ ਰੀਅਲ ਇਨਕਮ ਆ ਜਾਂਦੀ ਹੈ। ਸੋ ਹਾਇਰ ਦਾ ਪਰ ਕੈਪੀਟਾ ਇਨਕਮ ਹਾਇਰ ਵੁੱਡ ਬੀ ਦਾ ਨੇਸ਼ਨ, ਹਾਈਲੀ ਡਿਵੈਲਪਡ ਵੁੱਡ ਬੀ ਦਾ ਨੇਸ਼ਨ। ਇਸੇ ਤਰ੍ਹਾਂ ਹੀ ਇਕਨੋਮਿਕ ਵੈਲਫੇਅਰ ਜਿਹਦੇ ਵਿੱਚ ਸਟੈਂਡਰਡ ਆਫ ਲਿਵਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਹਾਇਰ ਦਾ ਸਟੈਂਡਰਡ ਆਫ ਲਿਵਿੰਗ ਔਰ ਹਾਈਲੀ ਡਿਵੈਲਪਡ ਇਜ਼ ਦਾ ਕੰਟਰੀ, ਮਤਲਬ ਕਿ ਆਰਥਿਕ ਭਲਾਈ ਜਾਂ ਜਿਹੜਾ ਹੈਗਾ ਤੁਹਾਡਾ ਸਟੈਂਡਰਡ ਆਫ ਲਿਵਿੰਗ, ਜਿੱਦਾਂ ਕੀ ਹੈਗਾ ਕਿ ਜੇ ਤੁਹਾਡਾ ਜਿਹੜਾ ਹੈਗਾ ਰਹਿਣ ਸਹਿਣ ਦਾ ਪੱਧਰ ਉੱਚਾ ਹੈ, ਮਿਆਰ ਉੱਚਾ ਹੈ, ਤਾਂ ਸਮਝੋ ਕਿ ਦੇਸ਼ ਜਿਹੜਾ ਹੈਗਾ ਉਹ ਵਿਕਾਸ ਦੇ ਰਾਹ ਤੇ ਤੁਰ ਰਿਹਾ ਹੈ। ਪਰ ਅੱਜ ਕੱਲ੍ਹ ਜਿਹੜਾ ਹੈ ਅਸੀਂ ਇਕਨੋਮਿਕ ਵੈਲਫੇਅਰ ਨਾਲੋਂ ਵੀ ਹਿਊਮਨ ਵੈਲਫੇਅਰ ਜਿਹੜੀ ਹੈਗੀ ਹੈ ਉਹਨੂੰ ਜ਼ਿਆਦਾ ਵਧੀਆ ਇੰਡੀਕੇਟਰ ਮੰਨਦੇ ਆ। ਤਾਂ ਉਹਦੇ ਵਿੱਚ ਹਿਊਮਨ ਜਿਹੜੇ ਹੈਗੇ ਵੈਲਫੇਅਰ ਦੇ ਵਿੱਚ ਅਸੀਂ ਦੋ ਤਰ੍ਹਾਂ ਦੇ ਇੰਡੈਕਸ ਜਿਹੜੇ ਹੈਗੇ ਉਹ ਸਟੱਡੀ ਕਰਦੇ ਆ। ਉਹਦੇ ਵਿੱਚ ਪਹਿਲਾ ਇੰਡੈਕਸ ਜਿਹੜਾ ਹੈ ਉਹ ਹੈ ਫਿਜ਼ੀਕਲ ਕੁਆਲਿਟੀ ਆਫ ਲਾਈਫ ਇੰਡੈਕਸ, ਤੇ ਇਹ ਜਿਹੜਾ ਦਿਸ ਇੰਡੈਕਸ ਵਾਸ ਡਿਵੈਲਪਡ ਬਾਈ ਮੋਰਿਸ ਡੀ ਮੋਰਿਸ। In this index, 3 indicators were used to form a simple composite index. ਤਾਂ ਕਿਹੜੇ ਉਹ ਜਿਹੜੇ ਹੈਗੇ ਇੰਡੀਕੇਟਰਸ ਨੇ? Those indicators are life expectancy at age 1 and infant mortality and literacy. These are the 3 indicators. ਜੇ ਇਹਨੂੰ ਆਪਾਂ ਪੰਜਾਬੀ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਤਾਂ ਇਹਨੂੰ ਜਿਹੜਾ ਹੈਗਾ ਇਹਦੇ 3 ਇੰਡੀਕੇਟਰਸ ਨੇ। ਪਹਿਲਾ ਹੈ ਲਾਈਫ ਐਕਸਪੈਕਟੈਂਸੀ, ਮਤਲਬ ਕੀ ਹੈ ਕਿ ਸੰਭਾਵਿਤ ਜਿਹੜੀ ਹੈਗੀ ਉਮਰ ਵੀ ਕਿੰਨੇ ਸਾਲ ਤੱਕ ਇੱਕ ਵਿਅਕਤੀ ਏਜ 1 ਤੋਂ ਜਿਉਂਦਾ ਰਹਿ ਸਕਦਾ ਹੈ। ਇਨਫੈਂਟ ਮੋਰਟੈਲਿਟੀ ਹੈਗੀ ਹੈ, ਠੀਕ ਹੈ। ਇਸੇ ਤਰ੍ਹਾਂ ਹੀ ਲਿਟਰੇਸੀ ਹੈ, ਸਾਖਰਤਾ ਦਰ ਹੈ। ਮਤਲਬ ਤਿੰਨੋਂ ਇੰਡੀਕੇਟਰਸ ਨੂੰ ਮਿਲਾ ਕੇ ਇੱਕ ਕੰਪੋਜ਼ਿਟ ਇੰਡੈਕਸ ਜਿਹੜਾ ਹੈਗਾ ਉਹ ਬਣਾਇਆ ਜਾਂਦਾ ਹੈ। ਪਰ ਇਸ ਤੋਂ ਬਾਅਦ ਇੱਕ ਨਵਾਂ ਜਿਹੜਾ ਹੈਗਾ ਇੰਡੈਕਸ ਹੈ ਉਹ ਬਣਿਆ ਹਿਊਮਨ ਵੈਲਫੇਅਰ, ਜਿਹੜਾ ਹੈ ਹਿਊਮਨ ਡਿਵੈਲਪਮੈਂਟ ਨੂੰ ਮੇਜ਼ਰ ਕਰਨ ਵਾਸਤੇ ਕਿ ਜੇ ਉਹ ਵੱਧ ਰਿਹਾ ਤਾਂ ਸਮਝੋ ਦੇਸ਼ ਵਿਕਾਸ ਕਰ ਰਿਹਾ। ਤਾਂ ਹਿਊਮਨ ਡਿਵੈਲਪਮੈਂਟ ਇੰਡੈਕਸ ਜਿਹੜਾ ਹੈਗਾ that was introduced in Human Development Report in 1990 for the first time, and it was produced under the leadership of Mehboob ul Haq. So in this indicators, achievements in 3 basic dimensions of human development are taken into account. Those are longevity as measured by life expectancy at birth. Second is educational attainment as measured by a combination of adult literacy and combined with the primary, secondary and tertiary enrollment ratios. This was the second indicator. And third indicator is standard of living. Standard of living is measured by real GDP per capita, adjusted by purchasing power parity. So, ਇਹ ਸੀ ਹਿਊਮਨ ਡਿਵੈਲਪਮੈਂਟ ਇੰਡੈਕਸ। ਜੇ ਮੈਂ ਤੁਹਾਨੂੰ ਪੰਜਾਬੀ ਦੇ ਵਿੱਚ ਦੱਸਾਂ ਤਾਂ ਇਹ ਕੀ ਹੈ ਕਿ ਹਿਊਮਨ ਡਿਵੈਲਪਮੈਂਟ ਰਿਪੋਰਟ ਹੈ 1919 ਦੇ ਵਿੱਚ ਜਿਹੜੀ ਆਈ ਸੀਗੀ, ਉਹਦੇ ਵਿੱਚ ਇਹ ਪਹਿਲੀ ਵਾਰੀ ਦਿੱਤਾ ਗਿਆ ਸੀ। ਔਰ ਇਹ ਜਿਹੜਾ ਇੰਡੈਕਸ ਹੈ ਮਹਿਬੂਬ ਉਲ ਹਕ ਨੇ ਬਣਾਇਆ ਸੀ, ਤੇ ਇਹਦੇ ਵਿੱਚ ਕੀ ਸੀਗਾ ਹਿਊਮਨ ਡਿਵੈਲਪਮੈਂਟ ਦੀਆਂ 3 ਬੇਸਿਕ ਜਿਹੜੀ ਹੈ ਪਹਿਲੂ ਲਏ ਗਏ ਨੇ। ਉਹ ਕੀ ਹੈ? ਲੌਂਜੇਵਿਟੀ ਜਾਂ ਜਿਹੜਾ ਹੈਗਾ ਲਾਈਫ ਐਕਸਪੈਕਟੈਂਸੀ ਐਟ ਬਰਥ ਦੇ ਰਾਹੀਂ ਜਿਸ ਨੂੰ ਆਪਾਂ ਮਾਪਦੇ ਹਾਂ। ਮਤਲਬ ਕੀ ਹੈ ਕਿ ਜਨਮ ਤੋਂ ਲੈ ਕੇ ਸੰਭਾਵਿਤ ਉਮਰ ਜਿਹੜੀ ਹੈ ਕਿੰਨੀ ਹੋ ਸਕਦੀ ਹੈ ਕਿਸੇ ਵਿਅਕਤੀ ਦੀ। ਫਿਰ ਕੀ ਹੈ? ਐਜੂਕੇਸ਼ਨਲ ਅਟੇਨਮੈਂਟ ਇਹਦੇ ਚ ਲਈ ਜਾਂਦੀ ਹੈ, ਮਤਲਬ ਕਿ ਜਿਹਦੇ ਵਿੱਚ ਕੀ ਹੈ ਅਡਲਟ ਲਿਟਰੇਸੀ ਨੂੰ ਜਿਹੜੀ 2/3 ਵੇਟੇਜ ਉਹਦੇ ਚ ਦਿੱਤੀ ਗਈ ਹੈ, ਤੇ
ਪ੍ਰਾਇਮਰੀ ਸੈਕੰਡਰੀ ਤੇ ਟਰਸ਼ਰੀ ਐਨਰੋਲਮੈਂਟ ਜਿਹੜੀਆਂ ਰੇਸ਼ੀਓਸ ਨੇ ਉਹਨਾਂ ਦਾ ਜਿਹੜਾ ਹੈ ਇਹਨੂੰ ਕੰਬਾਈਨ ਕਰਕੇ ਐਜੂਕੇਸ਼ਨਲ ਅਟੇਨਮੈਂਟ ਦਾ ਇੱਕ ਇੰਡੈਕਸ ਬਣਦਾ ਹੈ। ਇਸੇ ਤਰ੍ਹਾਂ ਹੀ ਸਟੈਂਡਰਡ ਆਫ ਲਿਵਿੰਗ ਜਿਹੜਾ ਹੈ ਉਹਦੇ ਵਿੱਚ ਕੀ ਹੈ, ਜੇ ਆਪਾਂ ਕਹੀਏ ਰਹਿਣ ਸਹਿਣ ਦਾ ਜਿਹੜਾ ਪੱਧਰ ਹੈ ਉਹਨੂੰ ਕਿੱਦਾਂ ਮਾਪਿਆ ਜਾਂਦਾ ਹੈ, ਉਹ ਰੀਅਲ GDP ਪਰ ਕੈਪੀਟਾ ਮਤਲਬ ਟ੍ਰਿਪਲ P ਇੱਕ ਕਨਸੈਪਟ ਹੈ, ਪਰਚੇਜ਼ਿੰਗ ਪਾਵਰ ਪੈਰਿਟੀ, ਠੀਕ ਹੈ, ਖਰੀਦ ਸ਼ਕਤੀ ਦੀ ਨੂੰ ਇੱਕ ਸਮਾਨਤਾ ਜਿਹੜੀ ਹੈਗੀ ਇਹਦੇ ਵਾਸਤੇ ਇਹ ਜਿਹੜਾ ਹੈਗਾ ਮੇਜਰ ਲਿਆ ਜਾਂਦਾ ਹੈ ਤੇ ਉਹਦੇ ਅਕੋਰਡਿੰਗ ਜਿਹੜੀ ਹੈ ਸਟੈਂਡਰਡ ਆਫ ਲਿਵਿੰਗ ਜਿਹੜਾ ਹੈ ਉਹਨੂੰ ਮਾਪਿਆ ਜਾਂਦਾ ਹੈ। ਤੇ ਲੌਂਜੇਵਿਟੀ, ਐਜੂਕੇਸ਼ਨਲ ਅਟੇਨਮੈਂਟ ਤੇ ਸਟੈਂਡਰਡ ਆਫ ਲਿਵਿੰਗ ਜਿਹੜਾ ਹੈਗਾ ਇਹਨਾਂ ਤਿੰਨਾਂ ਦੇ ਆਧਾਰ ਤੇ ਹਿਊਮਨ ਡਿਵੈਲਪਮੈਂਟ ਇੰਡੈਕਸ ਜਿਹੜਾ ਬਣਿਆ। ਤਾਂ ਤੁਸੀਂ ਜਦੋਂ ਦੇਖੋਗੇ ਹਿਊਮਨ ਡਿਵੈਲਪਮੈਂਟ ਰਿਪੋਰਟ ਦੇ ਵਿੱਚ ਡਾਟਾ ਜਿਹੜਾ ਹੈਗਾ ਜਦੋਂ ਦਿੱਤਾ ਗਿਆ ਹੁੰਦਾ ਹੈ ਹਿਊਮਨ ਡਿਵੈਲਪਮੈਂਟ ਇੰਡੈਕਸ ਦਾ, ਤਾਂ ਇਹ 1990 ਤੋਂ ਬਾਅਦ ਹਰ ਸਾਲ ਡਾਟਾ ਆਉਂਦਾ ਹੈ। ਤਾਂ ਜਿੰਨੇ ਵੀ ਡਿਵੈਲਪਡ ਕੰਟਰੀਜ਼ ਨੇ ਉਹਨਾਂ ਦਾ HDI ਜਿਹੜਾ ਹੈਗਾ ਇੰਡੈਕਸ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਹੈ। ਮਤਲਬ ਕਿ ਬਹੁਤ ਸਾਰੇ ਕੰਟਰੀਜ਼ ਤੁਸੀਂ ਦੇਖੋਗੇ ਜਿਸ ਤਰ੍ਹਾਂ ਆਸਟ੍ਰੇਲੀਆ ਹੈ, ਅਮਰੀਕਾ ਹੈ, ਜਾਪਾਨ ਹੈ, ਕੈਨੇਡਾ ਹੈ, ਬਹੁਤ ਸਾਰੇ ਕੰਟਰੀਜ਼ ਦਾ 0.9 ਹੈ, ਮਤਲਬ ਕਿ ਹਿਊਮਨ ਡਿਵੈਲਪਮੈਂਟ ਇੰਡੈਕਸ ਬਹੁਤ ਜ਼ਿਆਦਾ ਹੈ। ਤਾਂ ਜਦੋਂ ਦੂਜੇ ਪਾਸੇ ਤੁਸੀਂ ਡਿਵੈਲਪਿੰਗ ਕੰਟਰੀਜ਼ ਜਿਹੜੇ ਉਹਨਾਂ ਦਾ ਦੇਖੋਗੇ ਤਾਂ ਉਹਨਾਂ ਦਾ ਹਿਊਮਨ ਡਿਵੈਲਪਮੈਂਟ ਇੰਡੈਕਸ ਹੈ ਜਿਹੜਾ ਉਹ ਬਹੁਤ ਹੀ ਘੱਟ ਹੈ ਕੰਪੈਰੀਟਿਵਲੀ। ਜਿੱਦਾਂ ਕਿ ਫੋਰ ਐਗਜ਼ਾਮਪਲ ਜੇ ਆਪਾਂ ਇੰਡੀਆ ਦੇਖੀਏ ਤਾਂ 0.6 ਦੇ ਨੇੜੇ ਤੇੜੇ ਹੈ। ਇਸੇ ਤਰ੍ਹਾਂ ਹੀ ਹੋਰ ਜਿਹੜੇ ਹੈਗੇ ਜਿਨ੍ਹਾਂ ਨੂੰ ਆਪਾਂ ਡਿਵੈਲਪਿੰਗ ਕੰਟਰੀਜ਼ ਦੇ ਵਿੱਚ ਬਿਲਕੁਲ ਹੇਠਲੇ ਜਿਹੜੇ ਹੈਗੇ ਆ ਲੈਵਲ ਤੇ ਰੱਖ ਤੇ ਦੇਖਦੇ ਆ ਉਹਨਾਂ ਨੂੰ, ਤਾਂ ਉਹਨਾਂ ਦਾ 0.4 ਵੀ ਹੈਗਾ। ਮੀਨਸ ਵੀ ਡਿਵੈਲਪਡ ਕੰਟਰੀਜ਼ ਦਾ HDI ਇੰਡੈਕਸ ਜਿਹੜਾ ਬਹੁਤ ਜ਼ਿਆਦਾ ਹੈ ਤੇ ਦੂਜੇ ਪਾਸੇ ਡਿਵੈਲਪਿੰਗ ਕੰਟਰੀਜ਼ ਦਾ ਜਿਹੜਾ HDI ਇੰਡੈਕਸ ਹੈ ਡਿਵੈਲਪਡ ਕੰਟਰੀਜ਼ ਦਾ ਉਹ ਜ਼ਿਆਦਾ ਹੈ। ਸੋ ਇੱਕ ਵਾਰ ਮੈਂ ਜੇ ਤੁਹਾਨੂੰ ਬਹੁਤ ਬਰੀਫ ਦੇ ਵਿੱਚ ਦੱਸਾਂ ਵੀ ਹੁਣ ਤੱਕ ਅਸੀਂ ਕੀ ਕੀਤਾ ਹੈ, ਤਾਂ ਉਹਦੇ ਵਿੱਚ ਆਪਾਂ ਕੀ ਕਹਾਂਗੇ ਕਿ we have defined the terms of economic growth and economic development, that in economic growth we measure quantitative changes in the national income or per capita income or output. As far as economic development is concerned, in it we take into consideration quantitative changes as well as institutional and organizational developments of the nation. Clear? Then we have discussed about differentiated economic growth and economic development. Then I have explained to you about the measurement of economic growth and economic development. In this, we have discussed about real national income, then per capita real income, then economic welfare and human welfare. In human welfare, we have discussed about two indicators. Those were physical quality of life index, which was prepared by Maurice D. Morris, and human development index. So this was about the first topic, that is economic development and economic growth.